أعوذ بالله من الشيطان الرجيم بسم الله الرحمن الرحيم هزارو لاکھو کروڑو درود نبی آخر زمان حضرت محمد مصطفیٰ صلی اللہ علیہ وآلہ وسلم پر اور آپ کی آل پر. جی دوستو, آج شیخوپورہ پیجن گیلری سے ملک عدیم ایک مرتبہ پھر مٹھو اوان ڈیرہ اوانا سے آپ کی خدمت میں لائیو حاضر ہوں. جی دوستو, سب سے پہلے جی تمام جتنے دوست اب آپ مجھے دیکھنے والے ہیں, تمام دوستوں بھائیوں کو جی السلام علیکم. امید کرتا ہوں تمام دوست بھائی کبوتر پرور خیریت سے ہوں گے. تو دوستوں سے گزارش ہے کہ ذرا ویڈیو کو ذرا شیئر کر دیجیے. شوق میں آپ کو آج چند کبوتروں کا دوستوں میں آپ کو شوق کروانے جا رہا ہوں ماشاء اللہ. چونکہ دوستوں آج کل سیزن ہے, پر پٹائی ہوئی ہے کبوتروں کے, نئے پر کبوتروں کے نکلے ہیں, تو ابھی بچوں کا سلسلہ جاری ہے. پرسوں میں انشاءاللہ اتوار کو بھی ایک ٹورنامنٹ شیخوپورہ میں اڑایا جا رہا ہے, بلکہ پنجاب بھر میں بچوں کے ٹورنامنٹ اڑائے جا رہے ہیں. تو ابھی میں آپ کو تھوڑا سا شوق کروانے جا رہا ہوں جی مٹھو بھائی کی چھت سے. ماشاءاللہ دوستو, بہت ہی اچھے پرندے ہیں. آج دو تین پرندے دوستو ان میں ایسے جو انبلیویبل ہیں, ماشاءاللہ کمال کے پرندے ہیں, بہت ہی اچھا رزلٹ ہے ان کا. تو اس وقت میرے ساتھ موجود ہیں جی, یہ جی میرے ساتھ جی میرے بھائی بھی ہیں, دوست بھی ہیں بڑے بھائی, جناب بلا برانڈ اور استاد سرور صاحب کے جی صاحبزادے ہیں. یہ دوستو پرندے ہیں جی, ابھی میں ان کا آپ کو شوق کرواتا ہوں. دوستوں سے گزارش ہے ذرا ویڈیو کو شیئر کر دیجئے. آج دوستو کچھ ایک ایسا پرندہ کا میں شوق کروانے جا رہا ہوں جو کہتے ہیں کہ جیٹھ میں بھی اس کا بیٹھنا مشکل ہوتا ہے. جی عاصم جٹ صاحب جی السلام علیکم. عاصم بھائی کیسے ہیں جی؟ جزاک اللہ جی عاصم بھائی. اور محمد فاحد صاحب نے جی فاحد بھائی, محمد فاحد صاحب جی کیسے ہیں جناب؟ طبیعت سے ٹھیک ہے جی. جی دوستو, پہلے میں آپ سے مٹھو بھائی کے چھوٹے بھائی ہیں ان سے آپ کی میں بات کرواتا ہوں. آ جاؤ ادھر جی. السلام علیکم جی. وعلیکم السلام. کیا حال چال ہے جی؟ طبیعت سے ٹھیک ہے ماشاء اللہ. پرندے بہت ہی اچھی تیاری چ نے. ایر کی ارادے نے تھوڑے؟ انشاءاللہ جو پہلے ہوں گے وہی انشاءاللہ ہوں گے. اچھی خواہشات ہے کہ انشاءاللہ اچھے بیٹھ گے جانور, پھر اچھا شوق ہوئے گا. اللہ تے یہی اندازہ ہوتا ہے کہ جڑا بندے نے کوئی ساری بازی اڈے جا کپ ہوئے اچھا ہوئے, صحیح مزہ آتا ہے کہ بازی کھیلنے میں. سارا جی کرنا چاہیے بھی آدھے دنیا بہتی اتنے کہ بھی شوق کیسا ہو رہا ہے. ماشاء اللہ اچھا کھیل دینے تے اچھا کھیلی دا ہے, کسی نہ کوئی ایسی غلط فائی یا کوئی منصوبہ غلط نہیں کری دا, تے شوق دی حد آئی شوق کھیلی دا. اچھا تہاڈے خیال ہے حریف کیا ہو جا ہونا چاہیے؟ اچھا ہونا چاہیے. جو سمجھ تک ہو جائے سارا کچھ صحیح صحیح. تے ماشاءاللہ ایتھے کتنی دیر ہو گئی تانوں شوق کر دے نو؟ تقریبا 35-40 سال ہو چکے ہیں. اچھا 35-40 سال ہو گئے ماشاءاللہ, صحیح جی. جی ارشاد خان صاحب جی وعلیکم السلام. وحید اوان صاحب جی بہت شکریہ جی. اور طلال حیدر صاحب بہت شکریہ جی آپ کی محبت کا. اچھا کی کہہ رہے ہو بھائی؟ شوق دے والے نا تسی گل کر رہے سی. ہاں جی میں شوق یہی کہہ رہا ہوں کہ انشاءاللہ اتوار والے دن بھی ساڈا پیجن کپ اڈ رہا ہے. اچھا اتوار تو کم شروع ہے تہاڈا؟ ہاں جی اتوار تو, جڑا اگلا اتوار ہے اس تو بھی اگلے 27 تاریخ نو بھی ہے, تے بچیاں دے بھی ہے وڈیاں دے بھی نے. فی الحال اسی بچے ہی پانے نے دو کپاں جی, باقیاں بھی اللہ دے گھر دی امید ہے اچھی ہوگا, اچھی پرواز دین گے بچے. صحیح. اچھا منڈے والے ورکان دے وچ ماشاءاللہ شوق دیکھے جا رہے, بہت چن چھتا بہت اچھی چھتاں نے. ایک چھوٹا جا پنڈ لکھی نے لیکن شوق دے لحاظ نال اگر چھتاں دیکھیں تو بہت زیادہ نے, تے ایتھے لوگ جڑے نے میرا خیال ہن تو کم شروع ہو گیا ہے. کی وجہ ہے؟ ذرا تھوڑا جا ادھر روشنی پاؤ. اوتھے پنڈ دے وچ زیادہ تر آپس چ بیٹھے ہوئے نے تے جذباتی نے, جدو ایک تھان تے ایک جنا آ کے بیٹھ جندا نا اوتھے 10 نال اکٹھے کرن دے آ جا آ جا وی ایک بازی لگن لگی ہے. او ایک لگدے لگدے نال صلاح بنا دے سالو یار کپ ڈالو. او جی پنڈ چ نہ شاید تے کسے نو پتہ وی نہیں ہونا کہ کپ اڈنے کہ نہیں اڈنے. اچھا دو اڈ وی چکے نے. اچھا دو اڈ وی چکے نے. چکے نے تے ابھی دو اتوار والے دن وی ہے, اس تو 27 تاریخ والے دن وی ہے, تے ہجے
ਅੱਗਿਆਂ ਦਾ ਚਾਰ ਕੱਪ ਜਿਹੜੇ ਨੇ ਵਿਸਾਖ ਦੇ ਜੇਠ ਦੇ ਵੱਖਰੇ ਨੇ ਉਹਨਾਂ ਵਾਸਤੇ ਕਬੂਤਰ ਜਿਹੜੇ ਨੇ ਹੁਣ ਕਟਾਈ ਦਿੱਤੀ ਹੈ ਤੇ ਜਿਹਨਾਂ ਵਾਸਤੇ ਹੁਣ ਅਸੀਂ ਦਾਣੇ ਨੇ ਉਹ ਬੱਚੇ ਨੇ ਸਾਡੇ ਕੋਲ ਜੀ ਬਿਲਕੁਲ ਜੀ ਮੇਰੇ ਸਾਥ ਜੀ ਮੌਜੂਦ ਹੈ ਉਸਤਾਦ ਦਾਵਰ ਕਮੋ ਸਾਹਿਬ ਜੀ ਮੇਰੇ ਸਾਥ ਮੇਰੇ ਬੜੇ ਭਾਈ ਹੈ ਮਾਸ਼ਾ ਅੱਲਾਹ ਇਨਕੀ ਸਪੋਰਟ ਹਮੇਸ਼ਾ ਮੇਰੇ ਸਾਥ ਰਹਤੀ ਹੈ ਜੀ ਅੱਲਾਹ ਤਾਲਾ ਇਨਕੋ ਸਲਾਮਤ ਰੱਖੇ ਆਬਾਦ ਰੱਖੇ ਖੁਸ਼ ਰੱਖੇ ਜੀ ਬਹੁਤ ਸ਼ੁਕਰੀਆ ਦਾਵਰ ਭਾਈ ਅੱਛਾ ਮਾਸ਼ਾ ਅੱਲਾਹ ਜੀ ਸ਼ੌਕ ਦਾ ਇੱਥੇ ਦੇਖਿਆ ਗਿਆ ਇਸ ਪਿੰਡ ਦੇ ਵਿੱਚ ਕਿ ਦੋ ਦੋ ਕਬੂਤਰਾਂ ਦਾ ਵੀ ਸ਼ੌਕ ਉੱਡ ਜਾਂਦਾ ਹੈ ਉਹ ਪਿੰਡ ਦੇ ਵਿੱਚ ਇਹ ਹੁੰਦਾ ਨਾ ਕਿ ਵੀ ਤੁਹਾਡੇ ਕੋਲ ਜਦੋਂ ਵੀ ਕਿਤੇ ਬੈਠੇ ਹੋ ਬਣੋ ਆ ਕਹਿੰਦੇ ਨੇ ਵੀ ਮੇਰੇ ਕੋਲ ਇੱਕ ਕਿਸਾਨ ਆ ਉਹ ਕਹਿੰਦਾ ਮੇਰੇ ਕੋਲ ਇੱਕ ਕਿਸਾਨ ਆ ਉਹ ਕਹਿੰਦੇ ਚਲੋ ਵੀ ਦੋ ਦੋ ਜੋੜ ਪਾ ਕੇ ਸਾਰਿਆਂ ਦਾ ਸਾਨ ਜੋੜ ਵਿਖੇ ਵੀ ਐਂਡ ਤੇ ਕਿਹਦਾ ਜੋੜ ਨਿਕਲਦਾ ਅੱਛਾ ਉਹ ਸਾਰੇ ਰਲ ਕੇ ਨੇ ਕਹਿੰਦੇ ਚਲੋ ਜੀ ਕਰ ਲੈਣੇ ਕੋਈ 5-5 ਹਜ਼ਾਰ ਰੁਪਏ ਐਂਟਰੀ ਜਾਂ 4-4 ਹਜ਼ਾਰ ਰੁਪਏ ਐਂਟਰੀ ਰੱਖ ਲੈਂਦੇ ਕੋਈ 10 ਛੱਤਾਂ ਹੋਣ 20 ਛੱਤਾਂ ਹੋਣ ਉਹਨਾਂ ਸ਼ਾਮ ਤਾਈ ਆ ਦੋ ਦੋ ਦਾ ਜਾਨਵਰਾਂ ਦਾ ਫੈਸਲਾ ਹੁੰਦਾ ਜਿਹਨਾਂ ਨੇ ਦੋ ਲੇਟਾਂ ਨੇ ਬਹਿਣਾ ਉਹਨਾਂ ਸਾਰਾ ਕੁਝ ਨਾਮ ਉਹਨਾਂ ਦਾ ਹੀ ਹੈ ਅੱਛਾ ਸਹੀ ਮਾਸ਼ਾ ਅੱਲਾ ਯਾਨੀ ਕਿ ਦੋ ਦੋ ਕਬੂਤਰਾਂ ਦਾ ਵੀ ਜੋੜ ਹੋ ਜਾਂਦਾ ਉਹ ਵੀ ਉੱਡ ਚੁੱਕਿਆ ਹੈ ਸਹੀ ਅੱਛਾ ਜੀ ਮੇਰੇ ਸਾਥ ਜੀ ਰਾਣਾ ਬਿੱਲਾ ਸਾਹਿਬ ਜੀ ਬਿੱਲਾ ਬ੍ਰਾਂਡ ਸ਼ੇਖੂਪੁਰਾ ਸੇ ਮਾਸ਼ਾ ਅੱਲਾ ਜੀ ਮੇਰੇ ਨਾਲ ਨੇ ਜੀ ਬਿੱਲਾ ਜੀ ਤੁਹਾਨੂੰ ਇਹ ਛੱਤ ਦਾ ਸ਼ੌਕ ਕਿਹਦਾ ਲੱਗਾ ਦੇਖੋ ਜੀ ਗੱਲ ਇਹ ਕਿ ਸ਼ਹਿਰ ਤੋਂ ਕਾਫੀ ਹਟ ਕੇ ਵੇ ਬਈ ਛੱਤ ਜਿਸ ਤਰ੍ਹਾਂ ਲੋਕਾਂ ਨੇ ਸ਼ੌਕ ਕੀਤਾ ਇਸੇ ਤਰ੍ਹਾਂ ਇਹਨਾਂ ਭਈਆਂ ਨੇ ਵੀ ਕੀਤਾ ਔਰ ਬਹੁਤ ਅੱਛੀ ਛੱਤ ਬਣੀ ਦੀ ਏ ਬਹੁਤ ਅੱਛਾ ਸ਼ੌਕ ਕੀਤਾ ਦਾ ਭਈਆਂ ਨੇ ਠੀਕ ਹੈ ਕਿ ਅੱਲਾ ਪਾਕ ਇਹਨਾਂ ਨੂੰ ਕਾਮਯਾਬ ਵੀ ਕਰੇ ਔਰ ਅੱਛਾ ਖੇਡਦੇ ਵੀ ਨੇ ਇਹ ਵੀ ਨਾਲ ਗੱਲ ਏ ਕਿ ਅੱਛਾ ਅੱਛੀਆਂ ਛੱਤਾਂ ਦਾ ਸ਼ੌਕ ਕਰ ਰਹੇ ਨੇ ਇਸ ਟਾਈਮ ਬਈ ਮਿੱਠੂ ਵਾਨ ਸਾਹਿਬ ਜਿਹੜੇ ਨੇ ਅੱਛੀਆਂ ਛੱਤਾਂ ਦਾ ਸ਼ੌਕ ਕਰ ਰਹੇ ਨੇ ਅੱਛਾ ਸ਼ੌਕ ਇਹਨਾਂ ਦਾ ਠੀਕ ਹੈ ਤੇ ਅਸੀਂ ਵੀ ਇਸੇ ਲਈ ਸਪੋਰਟ ਕਰ ਰਹੇ ਹਾਂ ਠੀਕ ਹੈ ਜੀ ਅੱਛਾ ਖੇਡਦੇ ਨੇ ਅਸੀਂ ਵੀ ਆਏ ਹਾਂ ਸ਼ੌਕ ਦੇਖਣ ਲਈ ਜੁੜਿਆ ਦਿਨ ਸੀ ਛੁੱਟੀ ਸੀ ਨਾਲੇ ਸ਼ੌਕ ਕਰ ਰਹੇ ਨਾਲੇ ਟਾਈਮ ਗੁਜ਼ਾਰ ਰਹੇ ਆ ਕੇ ਜੀ ਦੀ ਬਈ ਸਹੀ ਇੰਜੋਇਮੈਂਟ ਹੋ ਰਹੀ ਹੈ ਇੰਜੋਇਮੈਂਟ ਹੋ ਰਿਹਾ ਸਹੀ ਮਾਸ਼ਾਅੱਲਾ ਅੱਛਾ ਇਹ ਬਿੱਲਾ ਜੀ ਸ਼ੌਕ ਇਹਨਾਂ ਦਾ ਵੇਖਿਆ ਜਾਵੇ ਹਰ ਇਤਵਾਰ ਕੱਪ ਉੱਡਦਾ ਹੁੰਦਾ ਹੈ ਇਹਦੇ ਨਾਲ ਸ਼ੌਕ ਘਟਦਾ ਹੈ ਕਿ ਵੱਧਦਾ ਯਾਨੀ ਕਿ ਤੁਹਾਡਾ ਕੀ ਦੇਖੋ ਨਾ ਸ਼ੌਕ ਜ਼ਿਆਦਾ ਹੋ ਜਾਂਦਾ ਹੈ ਜਜ਼ਬਾਤ ਜ਼ਿਆਦਾ ਇਹਨਾਂ 'ਚ ਸ਼ਹਿਰ ਨਾਲੋਂ ਸ਼ਹਿਰ ਨਾਲੋਂ ਇਹ ਸਾਈਡ ਜਿਹੜੀ ਨਾ ਜ਼ਿਆਦਾ ਲੋਕ ਕਰ ਰਹੇ ਨੇ ਅਗਰ ਦੇਖਿਆ ਜਾਏ ਸ਼ੌਕ ਦੀ ਹੱਦ ਦਾ ਅਸੀਂ ਲੋਕ ਜ਼ਿਆਦਾ ਹੋਰ ਓਵਰ ਹੋ ਜਾਂਦੇ ਹਾਂ ਠੀਕ ਹੈ ਲੇਕਿਨ ਨਹੀਂ ਆਪਣੀ ਹਦੂਦ 'ਚ ਰਹਿ ਕੇ ਖੇਡਦੇ ਨੇ ਠੀਕ ਹੈ ਲਾਗੇ ਛੋਟੇ ਛੋਟੇ ਡੇਰੇ ਨੇ ਬੜਾ ਅੱਛਾ ਸ਼ੌਕ ਕਰਦੇ ਨੇ ਸਹੀ ਕੰਪਲੇਨ ਨਹੀਂ ਕੋਈ ਐਸੀ ਕੋਈ ਗੱਲ ਨਹੀਂ ਕੋਈ ਕੰਪਲੇਨ ਵਗੈਰਾ ਨਹੀਂ ਕੋਈ ਐਸੀ ਨਹੀਂ ਅੱਛਾ ਇਹ ਵੱਡੀ ਮਜ਼ੇ ਦੀ ਗੱਲ ਹੈ ਕਿ ਇਹਨਾਂ ਦੇ ਜਿਹੜੀਆਂ ਨੇ ਨਾ ਐਂਟਰੀ ਫੀਸ ਉਹ ਬੜੀ ਘੱਟ ਹੁੰਦੀ ਹੈ ਹਾਂਜੀ ਇਹ ਕੀ ਵਜ੍ਹਾ ਹੁੰਦੀ ਇਹ ਜਿਹੜੀ ਐਂਟਰੀ ਫੀਸ ਘੱਟ ਦੀ ਵਜ੍ਹਾ ਇਹ ਹੁੰਦੀ ਹੈ ਕਿ ਵੀ ਜਿਹੜੀ ਕੋਈ ਮਾੜੀ ਛੱਤ ਵੀ ਹੁੰਦੀ ਹੈ ਨਾ ਉਹਦੇ ਕੋਲ ਦੋ ਜਾਨਵਰ ਉਹ ਇਹ ਕਹਿੰਦਾ ਕਿ ਯਾਰ ਤੁਸੀਂ ਥੋੜੀ ਕਰੋ ਚਲੋ ਵਿੱਚ ਮੇਰੀ ਗੁੰਜਾਇਸ਼ ਘੱਟ ਆ ਚਲੋ ਮੈਂ ਵੀ ਸ਼ੌਂਕ ਕਰ ਲਾਂਗਾ ਤੇ ਜੇ ਕਹੀਏ ਨਾ 5 ਕਾਲੀਏ ਫਿਰ ਇਹ ਵਿੱਚ ਇਹ ਕਹਿਣ ਦਾ ਬੰਦੇ ਤੁਸੀਂ ਚੌਧਰੀ ਜੇ ਤੁਸੀਂ ਡਾ ਲੈਣੀ ਆ ਅਸੀਂ ਮਾੜੇ ਗਰੀਬ ਆ ਵੀ ਮਜ਼ਦੂਰੀ ਮਜ਼ਦੂਰੀ ਕਰਨ ਵਾਲੇ ਆ 2000 ਰੁਪਈਆ 500 ਵਾਲੇ ਆ ਤੇ ਫਿਰ ਬੰਦੇ ਉਹਨੂੰ ਲਾਭ ਲਾ ਕੇ ਨਾ ਵੀ 3000 ਤਾਂ ਚਲੋ ਯਾਰ ਤੇਰਾ ਵੀ ਸ਼ੌਂਕ ਹੋਈ ਉਹ ਤਾਂ ਜਦੋਂ 3000 ਨਾਲ ਸ਼ੌਂਕ ਵੱਜ ਵੀ ਉਹਨਾਂ ਜੇ ਪਹੁੰਚੀ ਮੁਕੱਦਰਾਂ 'ਚ ਹੋਈ ਆ ਗਈ ਅਗਲੀ ਵਾਰੀ ਉਹ ਕਹੇਗਾ ਯਾਰ ਮੇਰਾ 5 ਨਾ ਕਰੋ 5 ਦੀ ਐਂਟਰੀ ਫੀਸ ਬਣਾਓ ਇਸ ਕਰਕੇ ਨਾ ਫਿਰ ਜਿੰਨੀਆਂ ਵੀ ਛੱਤਾਂ ਹੁੰਦੀਆਂ ਕੰਪਰੋਮਾਈਜ਼ ਕਰਕੇ ਨਾ ਫਿਰ ਸਾਰੇ ਰਲ ਕੇ ਤੇ ਨਾ ਚਲੋ ਜੀ ਕੱਪ ਡਾਲ ਲੈਣੇ ਫਿਰ ਜਿੰਨਾਂ ਦੀ ਜ਼ਿਆਦਾ ਮੰਦੀ ਹੋਈ ਫਿਰ ਸਾਰੇ ਡਾਲ ਲੂਗੇ ਅੱਛਾ ਤੁਹਾਡੇ ਕੋਲ ਕਬੂਤਰ ਰਾਮਪੁਰੀ ਜਿਹਦੇ ਕਿਸੇ ਬਹੁਤ ਜ਼ਿਆਦਾ ਨੇ ਤੇ ਕਬੂਤਰ ਗਰਮੀ 'ਚ ਨਹੀਂ ਬੈਠਦਾ ਹੈਗਾ ਉਹਦਾ ਕਬੂਤਰ ਫੜੀਏ ਉਹਦਾ ਸ਼ੌਕ ਵੀ ਕਰਵਾਈਏ ਤੇ ਥੋੜ੍ਹਾ ਜਿਹਾ ਉਸ ਕਬੂਤਰ ਦੇ ਬਾਰੇ ਦੱਸਣ 200 ਇਹ ਕਬੂਤਰ ਹੈ ਜੀ ਇਨਕੇ ਤੋਂ ਮੈਂ ਅਭੀ ਆਪਕੋ ਵੋ ਉਸ ਕਬੂਤਰ ਕਾ ਸ਼ੌਕ ਕਰਵਾਉਣੇ ਜਾ ਰਹਾ ਹੂੰ ਜੋ ਗਰਮੀ ਜਿਤਨੀ ਲਗੀ ਹੋ ਇਹ ਕਬੂਤਰ ਰਾਤ ਰਹਿ ਜਾਤਾ ਪਤਾ ਨਹੀਂ ਕਿਆ ਬਾਤ ਹੈ ਔਰ ਕਬੂਤਰ ਕੀ ਸ਼ਾਮ ਸ਼ਾਮ ਕੀ ਫਿਰਤੇ ਹੈ ਲੋ ਜੀ ਦੀਦੀ ਇਹ ਕੈਮਰਾ ਫੜਨਾ ਦਾ ਮੈਂ ਸ਼ੌਕ ਕਰਵਾਉਣਾ ਇੱਥੇ ਰੱਖੋ ਇਹ ਦੋਸਤੋ ਇਹ ਕਬੂਤਰ ਇਸਕਾ ਇਹ ਰਾਮਪੁਰੀ ਇਨਕਾ ਕਬੂਤਰ ਹੈ ਅੱਛਾ ਕਬੂਤਰ ਤੁਹਾਡੇ ਕੋਲ ਕਿੰਨੀ ਦੇਰ ਤੋਂ ਹੈ ਤਕਰੀਬਨ ਇਹਨੂੰ 14 ਤੋਂ 15 ਸਾਲ ਹੋ ਗਏ 14 15 ਸਾਲ ਯਾਨੀ ਕਿ ਇਹ ਆਪਕੇ ਪਾਸ ਹੈ ਉਸ ਤੋਂ ਪਹਿਲੇ ਪਤਾ ਨਹੀਂ ਕਿਤਨੀ ਏਜ ਹੋ ਗਈ ਯਾਨੀ ਕਿ ਕੇਵਲ 15 16 ਸਾਲ ਇਸਕੀ ਏਜ ਹੈ ਜੀ ਜੀ ਦੋਸਤੋ ਇਹ ਚੈੱਕ ਕਰੋ ਜੀ 15 16 ਸਾਲ ਦੀ ਏਜ ਦਾ ਕਬੂਤਰ ਹੈ ਤੇ ਅੱਜ ਵੀ ਮਾਸ਼ਾਅੱਲਾ ਜੇਠ ਦੇ ਵਿੱਚ ਸ਼ਾਮ ਨੂੰ ਬੈਠਦਾ ਹੈ ਔਰ ਰੈਡੀ ਹੈ ਜੇਠ ਦੇ ਚੋ ਉੱਡਣ ਵਾਸਤੇ ਤੇ ਦੋਸਤੋ ਇਹਦਾ ਬਾਅਦ ਇਹਦਾ ਮੈਂ ਦੋਸਤਾਂ ਦੇ ਅੱਗੇ ਗੁਜ਼ਾਰਿਸ਼ ਕਰਾਂਗਾ ਕਿ ਇਸ ਕਬੂਤਰ ਦਾ ਸਕਰੀਨਸ਼ਾਟ ਜ਼ਰੂਰ ਲੈਣ ਕਿ ਲੋਕ ਅਕਸਰ ਕਹਿੰਦੇ ਫਲਾਂ ਕਬੂਤਰ ਫਲਾਂ ਕਬੂਤਰ ਔਰ ਦੋਸਤੋ ਇਹ ਬਾਈ ਮੇਰੇ ਨਾਲ ਨੇ ਅਤੇ ਇਹ ਤੁਹਾਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਦੱਸਣਗੇ ਵੀ ਇਹ ਦੋਸਤੋ ਜ਼ਰਾ ਇਸ ਕਬੂਤਰ ਦਾ ਇਹਦੀ ਰਿੰਗ ਵਗੈਰਾ ਨੇ ਉਹਦੇ 'ਤੇ ਵੀ ਗੌਰ ਕਰੋ ਮਾਸ਼ਾਅੱਲਾ ਥੋੜ੍ਹਾ ਰੋਸ਼ਨੀ ਇੱਧਰ ਕਰ ਇੱਥੇ ਕਰ ਜੀ ਦੋਸਤੋ ਚੈੱਕ ਕਰੇ ਅੱਜ ਨਸ਼ਾ ਕਰ ਦੇਗਾ ਦੋਸਤੋ ਇਹ ਕਬੂਤਰ ਆਪਕੋ ਮਾਸ਼ਾਅੱਲਾ ਰਾਮਪੁਰੀ ਕਬੂਤਰ ਹੈ ਦੋਸਤੋ ਇਸ ਕਬੂਤਰ ਕੋ ਮੈਨੇ ਖੁਦ ਉੜਤੇ ਹੋਏ ਦੇਖਾ ਹੈ ਬਹੁਤ ਕਮ ਲੋਕੋ ਕੇ ਪਾਸ ਸੁਣਾ ਨਹੀਂ ਹੈ ਖੁਦ ਉੜਤੇ ਹੋਏ ਦੇਖਾ ਮੈਨੇ ਬਹੁਤ ਕਮ ਕਬੂਤਰ ਮਾਓ ਨੇ ਐਸੇ ਪੈਦਾ ਕੀਏ ਕਿ ਜੋ ਕਬੂਤਰ ਗਰਮੀ ਮੇਂ ਯਾਨੀ ਕਿ 45 ਟੈਂਪਰੇਚਰ ਵੀ ਹੈ ਤੋ ਕਬੂਤਰ ਯੇ
अगर फार्म में हो तो ये कबूतर रात रह जाता है, वरना शाम को बैठता है। शाम को बैठा है। आज तक ये नहीं कबूतर ये बैठा कभी, इस कबूतर ने कभी धोखा नहीं दिया इनको कि यानी कि आज उड़ाया तो आज एक बजे या दो बजे बैठ गया। टांकर बाजी में। अच्छा बाजी च बन के पाते गर्मी दे बेचे। गर्मी च भी टांग के। माशाल्लाह माशाल्लाह। मगरब टाइम कर। मगरब टाइम बैठा है। टांग के चार चार पांच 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 टांग के। जी दोस्तों माशाल्लाह ऐस कबूतर का शौक करो। माशाल्लाह दोस्तों बने होया कबूतर, टांग के होया कबूतर, गर्मी दे बेचे शाम टाइम मगरब टाइम बैठा है। क्या बात है दोस्तों, अल्लाह ताला ने की के इस कबूतर दे चे डाल दिता, की कारागरी है इस कबूतर दे विच। ऐ दोस्तों तुसी इस कबूतर दा दोस्तां के रिक्वेस्ट है, इस कबूतर दा स्क्रीनशॉट जरूर लो। कबूतर दी बॉडी दोस्तों चेक कर लो, माशाल्लाह ऐ कबूतर दी दुम भी देख लो कि दुम नूं सैट करन दी जरूरत नहीं। और माशाल्लाह इहदा पर भी हाली है नवें पर ने, हाली पर इहदे कंप्लीट नहीं होए। ते ऐ तुसी तुहानूं मैं शौक करवाना इहदा, ये दोस्तों शौक करो माशाल्लाह, ये इसका शौक करें। अगर इसको मैं पार पूरा खोल दूं तो ये पूरा ऐसे है, ये कबूतर का पूरा खुला चेक करें। ये दोस्तों चेक करें कमाल का पार है। मैं अक्सर कहता था ये वो पार हैं जो शाम को बैठते हैं, अगर वो जिनके बगले ही तितनी हो छोटी छोटी हो तो उन्होंने क्या कबूतर ने शाम को बैठना। ये दोस्तों चेक करें, इसके पंजे चेक कर लें आप, ये इसके खुश्क पंजे हैं। और ये आजकल इसके ज़्यादा फोकस करते हैं लोग, ये इसकी टांगें देखें कितनी खुश्क हैं, ये देख सकते हैं आप। ये 200 चेक करें माशाल्लाह, बहुत ही 200 ब्रांड कबूतर है ये, 200 शौक करें माशाल्लाह। इसका 200 मैं इसकी आंख का एक मरतबा फिर मैं आपको शौक करवा देता हूँ। इसकी वजह से इधर बड़ा साहब, हाँ जी हाँ जी, वजह तो इधर 7 बजे तो बाद का टाइम रखा है इस कबूतर ने। अच्छा 8 बजे तो बाद, 8 बजे तो बाद तुसी हम बनाई है। हाँ जी इस कबूतर जी दोस्तों, इस कबूतर दी वजह तो वाकई के इस इलाके का टाइम होंदा सी शाम 7 बजे का, लेकिन इस कबूतर दी वजह तो बहन दी वजह तो जनाब इन्होंने टाइम जेड़ा है ओ टाइम इधर 8 बजे का रखा गया है। तो दोस्तों की गुजारिश है कि जरा कमेंट्स करो जरा कबूतर कैसा लगा दोस्तों नु माशाल्लाह। और दोस्तों अगर मैं तुम्हें हड्डी के बारे थोड़ा जहा दसा, इतों कश्ती वाली हड्डी जिन्होंने असं कहने ए देखो इतों लैके ए जोड़ इतों तक शुरू हो गया है, तो जोड़ भी एडा सख्त नहीं है। लोग कहें सर जोड़ सख्त होना चाहिए, तो दोस्तों जोड़ भी एडा खास कोई सख्त नहीं है। दोस्तों माशाल्लाह एक ब्रांड कबूतर है माशाल्लाह, ये कबूतर दो ए 200 कबूतर जड़ा जेड़ दे शाम शाम बन्ने होया 200 मगरब टाइम बैठा है। एक इधर भाई से भी थोड़ा जहा शौक करवा दो, भाई से जड़ा दूसरा कबूतर से जी। इफ्तिखार बशीर साहब जी कैसे हैं जनाब, तबीयत से ठीक है जी? दोस्तों जरा बता दीजिए वीडियो क्लियर है। लें जी ये जी बिल्ला जी शौक करवाने लगे, एक बहुत ही नजाब कबूतर है। अच्छा दोवे एक दूजे की जिद च बैंदे ने, बिल्ला जी साहब जिस जिदों भी उड़े ने ना एक दूसरे के ऊपर नीचे बैठे ने। अच्छा ਜਿਹੜੀਆਂ ਫੜਕਾਂ ਵੀ ਜਿੰਨੀਆਂ ਵੀ ਲਈਆਂ ਨੇ ਅਲੱਦਾ ਅਲੱਦਾ ਹੀ ਲਈ ਗਈ ਆਉਂਦੀ ਤੇ ਦੀ, ਸਿਰਫ ਬਾਜ਼ੀ ਚ ਇਕੱਠੇ ਕੀਤੇ ਨੇ, ਜਿਸ ਦਿਨ ਬਾਜ਼ੀ ਹੋਈ ਉਸ ਦਿਨ ਇਹਨਾਂ ਨੂੰ ਇਕੱਠੇ ਡਾਇਆ। ਸਹੀ ਠੀਕ ਹੈ, ਜੋ 6 ਵਜੇ ਬੈਠਾ ਤੇ ਇਹ 5 ਵਜੇ ਬੈਠਾ, ਜੋ 7 ਵਜੇ ਬੈਠਾ ਤੇ ਇਹ 6 ਵਜੇ ਬੈਠਾ। ਸਹੀ ਮਾਸ਼ਾਅੱਲਾ, ਇੰਨਾ ਕੀ ਫਰਕ ਹੈ, ਇਸ ਤੋਂ ਜ਼ਿਆਦਾ ਫਰਕ ਨਹੀਂ ਇਸ ਕਬੂਤਰ ਨੇ ਦਿੱਤਾ। ਇਹ ਦੋਨੋਂ ਕਬੂਤਰ ਇਸੇ ਕੈਟਾਗਰੀ ਦੇ ਉੱਪਰ ਨੀਚੇ ਬੈਠੇ ਨੇ। ਅੱਛਾ ਕਦੀ ਇਸ ਕਬੂਤਰ ਇਹ ਹੋ ਗਿਆ ਹੋਵੇ ਕਿ ਅੱਜ ਉਡਾਇਆ ਤੇ ਅੱਜ ਸਵੇਰੇ 9 ਵਜੇ ਬਹਿ ਗਿਆ? ਨਹੀਂ ਇਹ ਨਹੀਂ ਹੋਇਆ, ਅੱਜ ਤੱਕ ਨਹੀਂ ਹੋਇਆ। ਰਿਕਾਰਡ ਮੌਜੂਦ ਹੈ, ਲਿਖਿਆ ਫੜਕਾਂ 'ਚ ਵੀ ਲਿਖਿਆ ਤੇ ਔਰ ਬਾਜ਼ੀਆਂ 'ਚ ਵੀ ਲਿਖਿਆ ਇਹਨਾਂ ਦਾ। ਜ਼ਰੂਰੀ ਨਹੀਂ ਕਿ ਅਸੀਂ ਕਹਿ ਰਹੇ ਤਾਂ ਨਹੀਂ, ਇਹ ਬਾਜ਼ੀਆਂ 'ਚ ਵੀ ਲਿਖਿਆ ਰਿਕਾਰਡ। ਜਿਹੜੇ ਦੋਸਤ ਦੇਖ ਰਹੇ ਨੇ ਜਿਹੜੇ ਕੱਪ ਡਾ ਰਹੇ ਉਹਨਾਂ ਨੂੰ ਪਤਾ ਕਿ ਕਬੂਤਰ ਕਿੱਥੇ ਬੈਠਦੇ ਨੇ ਕਿੱਥੇ ਨਹੀਂ। ਔਰ ਜਿਹੜਾ ਰਾਮਪੁਰੀ ਉਹ ਤਾਂ ਬਹੁਤ ਜ਼ਿਆਦਾ ਮਸ਼ਹੂਰ ਹੈ ਇਸ ਇਲਾਕੇ 'ਚ। ਸਹੀ
सब दोस्तों नूं पता उहदे बारे रामपुरी दे बारे। हुण इत्थे विसाख दा आखरी इतवार है, विसाख दा मेला हुंदा साडे पिंड च मंडियाले विरकां च, ते उहनां दी 3 दिन उहनां ने लगातार इक बुत दी परवाज रखी होई है वी जिस जानवर ने विसाख दे विच आखरी उहदे तक तकरीबन 40 to 42 टेंपरेचर गर्मी हुंदी है। उस कबूतर ने जिसने 3 दिन उड़ के अपना सोने की कड़ी 50,000 रुपया नाम लेना एक कबूतर ने लेना। अच्छा, एक कबूतर ने लेना, एक कबूतर उड़ाना। जिस दिन पहले दिन नठ गया पहले दिन, दूजे दिन नठ गया दूजे दिन, तीजे दिन नठ गया तीजे दिन, 3 दिन की उन्हें एवरेज लेनी है। माशाल्लाह, मेले वाले देने उन्होंने कापे इंशाल्लाह रामपुरी फिर पार्टिसिपेट करेगा, मुकाबला खेलेगा खेलेगा माशाल्लाह। कला सिंगल कबूतर, सिंगल कबूतर। अच्छा, कला कबूतर उड़ाना, सिंगल कबूतर उड़ना जी। जी राशिद भट्टी साहब जी, बहुत बहुत शुक्रिया आपकी मोहब्बत का जी। उस्मान आला जी माशाल्लाह कार बैटरी जी प्यारे भाई कैसे हैं जनाब? उस्मान भाई तबीयत से ठीक है और परेशान हो। मरवत साहब ने जी मैसेज किया जी, राणा फैसल साहब, उस्ताद दावर भाई और दावर कंबो साहब जी माशाल्लाह जी बहुत बहुत शुक्रिया जी, और वसीम राजपूत और मोहम्मद फाहिद साहब जी बहुत बहुत शुक्रिया जी, तमाम भाइयों दोस्तों का जो इन्होंने नीचे कमेंट्स किए हैं जी। अली कुरैशी साहब जी कैसे हैं जनाब? तबीयत से ठीक है। अच्छा, इन्होंने इस तरह थोड़ा जहा धुप्प दे विच लियाओ ना, ताकि इहदी जिहड़ी ना अख लें जी, 200 जी इसकी आंख का शौक करें। माशाल्लाह बहुत ही ब्रांड कबूतर है माशाल्लाह। जी लाहौर पिजन से जनाब मैं जी भाई इन दोनों भाइयों को जी सलाम कह देता हूँ जी। बिला जी लाहौर पिजन तो थानू सलाम कह रहे हैं जी। जी जी वालेकुम सलाम, बहुत बहुत शुक्रिया जनाब। फरियाद अली भट्टी साहब थानू हैलो बोलिया जी। ठीक है जी। जी बिल्कुल जी राणा सॉरी उस्मान आला साहब जी बिल्कुल जी, रामपुरी कबूतर बहुत ब्रांड है, इहदा कुंदा खोलो दोस्तों जी, वह भी ब्रांड है। तो माशाल्लाह यह भी कबूतर तुसी चैक करो, यह भी पूरा ब्रांड है माशाल्लाह। अली कुरैशी साहब जी बहुत बहुत शुक्रिया जी वीडियो नूं लाइक करन दा, जिन्हें दोस्त मेरी वीडियो नूं लाइक कर रहे हैं जी, उन्हें अल्लाह ताला जी तमाम दोस्तों भाइयों नूं जी सदा खुश रहो, आबाद रहो, हंसते रहो तो मुस्कुराते रहो माशाल्लाह। माशाल्लाह जी माशाल्लाह। अली कुरैशी साहब बहुत बहुत शुक्रिया आपकी मोहब्बत का, और उस्मान भाई आपकी मोहब्बत का, इधर पंजे का तो थोड़ा जहा शौक करवाओ। माशाल्लाह जी जी लाहौर पिजन साहब जी बहुत बहुत मेहरबानी, शुक्रिया। माशाल्लाह माशाल्लाह ये दोस्तों छत का जरा शौक कीजिए माशाल्लाह, देखिए यू माशाल्लाह बेबी बेस्ट ऑफ लक अगेन। शाहिद मलिक अवानसा जी, शाहिद भाई क्या हाल है जी? तबीयत से ठीक है जी? शाहिद भाई मेरे बड़े भाई हैं जी माशाल्लाह। आजम वाला साहब दी ग्रेट, आजम भाई की हाल ने। और अबरार गुजर साहब जी बहुत बहुत शुक्रिया जी, और राणा जवेद राजपूत साहब जी बहुत शुक्रिया जी, मलक इमरान साहब जी सलाम बोले जी इन्होंने जी, वालेकुम सलाम भाई की हाल है, तबीयत से ठीक है जी इमरान भाई। और उस्मान आला साहब जी, टॉम
ਬੋਟੀ ਰਾਮਪੁਰੀ ਗੇਮ ਜੀ ਬਿਲਕੁਲ ਜੀ ਉਸਮਾਨ ਭਾਈ ਹਰ ਫੜਕ ਚ ਬਿਲਕੁਲ ਆਉਂਦਾ ਜੀ ਜਿੰਨੀ ਵੀ ਫੜਕਾਂ ਲੈਣੀਆਂ ਜੇਠ ਦੀਆਂ ਹਾਂ ਹਾਂ ਐਂਡ ਵਾਲੀ ਬਾਜ਼ੀ ਤਾਈ ਜਾ ਕੇ ਇਹਨੂੰ ਫੜਕ ਮਾਰ ਕੇ ਫਿਰ ਇਹਨੂੰ ਇਹਦੇ ਕੁੰਦਿਆਂ ਤੋਂ ਬਕਸੂਏ ਲਾਣੇ ਨੇ ਸਹੀ ਉਹਨੇ ਸ਼ਾਮ ਤਾਈ ਬਹਿ ਜਾਏਗਾ ਸਹੀ ਮਾਸ਼ਾਅੱਲਾ ਫੜਕ ਜਿਹਨੂੰ 2:30 2:30 3 ਵਜੇ ਤੇ ਬਾ ਲੈਣਾ ਜਦੋਂ ਇਹਨੂੰ ਖੋਲ ਦੇਣਾ ਇਹਨੇ ਆਪਣੇ ਆਪ ਪਿਛਲੇ ਟਾਈਮ ਨੇ ਚਲੇ ਜਾਣਾ ਅੱਛਾ ਜੀ ਮਾਸ਼ਾਅੱਲਾ ਪੂਰੇ ਰਿਕਾਰਡ ਦੇ ਵਿਚ ਚਾਰ ਕਬੂਤਰ ਨੇ ਦੋ ਪਹਿਲੇ ਤਾਂ ਦਹਾਤੇ ਨੇ ਦੋ ਇਹਨਾਂ ਤੋਂ ਬਾਅਦ ਵਾਲੇ ਨੇ ਠੀਕ ਹੈ ਤਕਰੀਬਨ ਇਹਨਾਂ ਨੂੰ ਕੋਈ ਇਹ ਦੋ ਕਬੂਤਰਾਂ ਨੂੰ ਹੋ ਗਏ ਨੇ 8-8 ਸਾਲ ਦੇ ਆਏ ਨੇ ਅਭੀ ਸਹੀ ਦੇਖੋ 8-8 9-9 ਸਾਲ ਦੇ ਨੇ ਆ ਕਬੂਤਰ ਮਾਸ਼ਾਅੱਲਾ ਠੀਕ ਹੈ ਕਿ ਇਹਨਾਂ ਨੇ ਅੱਜ ਤੱਕ ਨਾ ਜ਼ਾਇਆ ਹੋਏ ਨੇ ਨਾ ਫੜਕ ਚ ਗਏ ਨੇ ਨਾ ਵੈਸੇ ਗਏ ਨੇ ਤੇ ਅੱਲਾ ਦੀ ਇੰਨੀ ਖਾਸ ਰਹਿਮਤ ਹੈ ਕਿ ਇਕੱਠੀ ਹਣਾ ਉੱਪਰ ਹੀ ਬੈਠੇ ਨੇ ਤੇ ਉਹ ਜਿਹੜਾ ਪਹਿਲਾਂ ਤੁਹਾਨੂੰ ਰਾਮਪੁਰੀ ਵਹਾਇਆ ਨਾ ਉਹ ਅਕਸਰ ਤਕਰੀਬਨ 8 ਸਾਲਾਂ ਦੇ ਵਿੱਚ ਇੱਕ ਸੀਜ਼ਨ ਚ ਕੋਈ 10 ਬਾਜ਼ੀਆਂ ਹੁੰਦੀਆਂ ਨੇ 10-5-6 ਕੱਪ ਹੁੰਦੇ ਨੇ ਕੋਈ ਸਿੰਗਲ ਬਾਜ਼ੀਆਂ ਹੁੰਦੀਆਂ ਨੇ 10 ਉਹਨਾਂ ਨੇ ਫੜਕਾਂ ਦੇ ਵਿੱਚ ਵੀ ਕੰਮ ਤੋਂ ਕੰਮ ਵੀ ਮੇਰੇ ਹਿਸਾਬ ਨਾਲ ਕੋਈ 10-12 ਰਾਤ ਰਹਿਣਾ ਤੇ ਸਵੇਰ 6 ਵਜੇ ਮੂੰਹ ਧੋਣ ਤੋਂ ਪਹਿਲੇ ਉਹਨੇ ਚੱਕ ਕੇ ਆਉਣਾ ਬੱਲੇ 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 ਵੀ ਰਾਤ ਰਹਿ ਜਾਣਾ ਤੇ ਬੱਚੇ ਬੱਚਾ ਜਾਣਦਾ ਇੱਥੋਂ ਪਿੰਡ ਦਾ ਵੀ ਅੱਖਾਂ ਸੌਂ ਜਾਂਦੇ ਇਹ ਪਤਾ ਰਾਮਪੁਰੀ ਰਾਤ ਰਹਿ ਗਿਆ ਉਹਦੇ ਨਾਲ ਕੋਈ ਰਹਿ ਗਿਆ ਨਾ ਤੇ ਉਹਨਾਂ ਨੇ ਇਹ ਕਹਿਣਾ ਰਾਮਪੁਰੀ ਤੇ ਆ ਜਾਣਾ ਦੂਜੇ ਦਾ ਨਹੀਂ ਪਤਾ ਸਹੀ ਬੱਲੇ ਬੱਲੇ ਅਗਲੇ ਦਿਨ ਬੀਬੀਆਂ ਤਾਂ ਵੀ 6 ਵਜੇ ਪੂਰੇ ਛੱਤ ਤੇ ਆ ਜਾਣਾ ਸੁਬਹ ਸੁਬਹ ਮੂੰਹ ਨੇ ਦੇ ਅੱਛਾ ਮਲਕ ਜੀ ਜ਼ਰਾ ਗੱਲ ਦੱਸੋ ਕਿ 15-16 ਸਾਲ ਹੋ ਗਏ ਨੇ ਕਬੂਤਰ ਉੱਡਦੇ ਨੂੰ 14 ਸਾਲ ਤੁਸੀਂ ਦੱਸੇ ਨਾ ਇਸ ਦੌਰਾਨ ਤੂਫਾਨ ਵੀ ਬੜੇ ਨੇ ਮੀਂਹ ਨੇਰੀਆਂ ਵੀ ਬੜੀਆਂ ਢਾਵੀਆਂ ਵੀ ਬੜੀਆਂ ਚੱਲਦੀਆਂ ਨੇ ਤੇ ਕੀ ਵਜ੍ਹਾ ਕਿ ਕੋਈ ਜਾਨਵਰ ਜੇ ਭਾਈ ਨੇ ਮੈਂ ਤੁਹਾਨੂੰ ਦੱਸਾਂ ਇਹਦੇ ਕਿ ਤਾਰੀਖ ਕੋਈ ਨਹੀਂ ਹੈ ਕਿਉਂਕਿ ਜਦੋਂ ਵੀ ਕਿਹਦੀ ਮੌਸਮ ਦੇ ਟੈਂਪਰੇਚਰ ਦਾ ਇਹਨੂੰ ਪਹਿਲੇ ਪਤਾ ਲੱਗ ਜਾਂਦਾ ਅੱਛਾ ਇਹਨੇ ਸਮਾਨ ਦੇ ਵਿੱਚ ਵੜਨਾ ਹੀ ਨਹੀਂ ਸਹੀ ਇਹਨੇ ਅੱਧ ਚ ਹੀ ਰਹਿਣਾ ਅੱਧ ਚ ਫਿਰਦੇ ਰਹਿਣਾ ਫਿਰ ਜਦੋਂ ਫੁੱਲ ਤੂਫਾਨ ਹੋ ਜਾਣਾ ਇਹਨੇ ਇੰਜ ਹੋ ਜਾਣਾ ਜਿਵੇਂ ਗਲੇਲ ਚ ਵੱਟਾ ਪੱਗ ਨਹੀਂ ਛੱਡੀਦਾ ਇਹਨੇ ਛੱਤ ਦੇ ਨੇੜੇ ਆਖ ਲੋ ਜਾਣਾ ਸਹੀ ਜਿੰਨੀ ਦੇਰ ਤੂਫਾਨ ਰੁਕਣਾ ਨਹੀਂ ਇਹਨੇ ਉਨੀ ਦੇਰ ਤਾਂ ਨਹੀਂ ਜਾਣਾ ਸਹੀ ਕੋਸ਼ਿਸ਼ ਇਹੀ ਰਹਿਣੀ ਹੁਣ ਬੰਦੇ ਦੀ ਆ ਗਈ ਵੀ ਹੁਣ ਬਹਿ ਚੱਲਾ ਹੁਣ ਬਹਿ ਚੱਲਾ ਹੁਣ ਬਹਿ ਚੱਲਾ ਜਦੋਂ ਤੂਫਾਨ ਦੀ ਨਮੀ ਘੱਟ ਜਾਂਦੀ ਹੈ ਇਹਨੇ ਆਸਤਾ ਪਿਛਾਂ ਹਟਦੇ ਜਾਣਾ ਤੇ ਇਹਨੇ ਬੁਲੰਦੀ ਫੜਦੇ ਜਾਣਾ ਸਹੀ ਜੇ ਪਤਾ ਲੱਗ ਗਿਆ ਤੈਨੂੰ ਫਿਰ ਪਤਾ ਲੱਗ ਜਾਂਦਾ ਵੀ ਤੁਹਾਨੂੰ ਬਾਰਿਸ਼ ਦਾ ਮਕਾਮ ਬਣ ਗਿਆ ਇਹਨੇ ਫਿਰ ਛਾਦਿਆਂ ਨਾਲ ਖਲੋ ਜਾਣਾ ਸਹੀ ਕੀ ਬਾਤ ਨੇ ਤੂਫਾਨ ਦੇ ਵਿੱਚ ਇਹਨੇ ਕਿ ਇਨਸਾਨ ਜਿਨੀ ਅਕਲ ਇਨਸਾਨ ਤੋਂ ਵੀ ਜ਼ਿਆਦਾ ਕਾਂ ਜਿਵੇਂ ਕਹਿੰਦੇ ਨਾ ਕਾਂ ਨੂੰ ਕੋਈ ਸ਼ਾਇਦ ਗਲੇਲ ਵਹਾ ਦੇ ਜਾਂ ਵਹਾ ਦੇ ਤੋਂ ਪਹਿਲੇ ਫਰਕ ਹੋ ਜਾਂਦਾ ਇਹਨੂੰ ਵੀ ਇਹ ਪਤਾ ਲੱਗ ਜਾਂਦਾ ਵੀ ਹੁਣ ਮੀਂਹ ਨੇਰੀ ਦਾ ਪਤਾ ਹੋ ਗਿਆ ਤੇ ਹੁਣ ਮੈਂ ਨਾ ਵਾਪਸ ਹੀ ਘਰ ਜਾਣਾ ਤੇ ਇਹਨੇ ਮੈਨੂੰ ਕਿਤੇ ਨਾ ਕਿਤੇ ਲੈ ਜਾਣਾ ਇਸ ਕਰਕੇ ਇਹਨੇ ਆਪਣੀ ਨਾ ਘਰ ਦੀ ਬਹੁਤ ਹੀ ਖਿਆਲ ਰੱਖਣਾ ਕਿ ਮੈਂ ਘਰ ਪਹੁੰਚਾ ਮੀਂਹ ਕਣੀ ਚ ਨਾ ਮੈਂ ਵਾਪਸ ਜਾਵਾਂ ਤੇ ਫਿਲਹਾਲ 14 ਸਾਲਾਂ ਦੇ ਵਿੱਚ ਮੀਂਹ ਕਣੀ ਦੇ ਵਿੱਚ ਸਾਡੇ ਕੋਲ ਰਾਤ ਨਹੀਂ ਰਿਹਾ ਨਾ ਬਾਹਰ ਰਿਹਾ ਇਹਨੇ ਰਹਿਣਾ ਹੈ ਤੇ ਖਲੋਤੇ ਦਿਨ ਦੇ ਵਿੱਚ ਕੋਸ਼ਿਸ਼ ਕਰਨੀ ਹੈ ਕਿ ਵੀ ਇਹਨੇ ਚਿੱਟੇ ਦਿਨ ਦੇ ਵਿੱਚ ਚਿੱਟੇ ਦਿਨ ਖਲੋਤੇ ਅੱਗ ਬਲਦੀ ਹੋਣੀ ਤੇ ਇਹਨੇ ਕਹਿਣਾ ਜੀ ਮੈਂ ਹੁਣ ਹਨੇਰਾ ਹੋ ਗਿਆ ਤੇ ਮੈਨੂੰ ਹਨਾ ਨਹੀਂ ਲੱਗਦਾ ਦਿਲ ਇੱਥੇ ਬਹਿਣਾ ਜੇ ਇਹਨੇ ਪਤਾ ਨਹੀਂ ਕਾਫੀ ਜਾ ਕੇ ਪਤਾ ਨਹੀਂ ਕਿਹੜੀ ਜਗ੍ਹਾ ਤੇ ਬਹਿ ਜਾਣਾ ਤੇ ਸੁਬਹਾ ਨਹੀਂ ਆ ਜਾਣਾ ਅਗਲੀ ਵਾਰੀ ਸਾਨੂੰ ਇਹਨੇ ਪਤਾ ਲੱਗ ਜਾਣਾ ਵੀ ਹੁਣ ਇਹਨੇ ਫਿਰ ਜਾਣਾ ਅਗਲੀ ਵਾਰੀ ਇੱਥੇ ਤੇ ਇਹਦਾ ਕੋਈ ਹਿਸਾਬ ਹੋਰ ਲਾਈਏ ਫਿਰ ਇਹਨੇ ਮਗਰ ਦੀਆਂ ਜਾਨਾਂ ਟਾਈਮ ਹਨਾ ਵਿੱਚ ਵੀ ਇਸ਼ਾ ਦੇ ਮਗਰ ਦੇ ਵਿੱਚ ਇਹਨੇ ਬਹਿ ਜਾਣਾ ਮਾਸ਼ਾਅੱਲਾ ਕੀ ਬਾਤ ਹੈ ਦੋਸਤੋ ਇਸ ਕਬੂਤਰ ਵਾਸਤੇ ਲਾਈਕ ਜ਼ਰੂਰ ਬਣਦਾ ਹੈ ਜ਼ਰਾ ਵੀਡੀਓ ਨੂੰ ਲਾਈਕ ਕਰੋ ਅਤੇ ਉਹ ਆਪਣੇ ਆਪਣੇ ਕਮੈਂਟਸ ਦਾ ਜ਼ਰਾ ਇਜ਼ਹਾਰ ਕਰੋ ਬਿਲਾ ਜੀ ਜ਼ਰਾ ਇਸ ਕਬੂਤਰ ਦਾ ਪਹਿਲੇ ਸ਼ੋਅ ਕਰਵਾਓ ਤਾਂ ਕਿ ਇਹ ਦੋਸਤੋ ਚਾਰ ਕਬੂਤਰ ਦੋ ਪਹਿਲਾਂ ਦਾ ਸ਼ੋਅ ਕਰਵਾਤਾ ਦੋ ਇਹ ਨੇ ਇਹ ਮਿਸਬਾਜੀ ਵਾਲਾ ਜਿਵੇਂ ਇਹ ਮਿਸਬਾਜ਼ ਦਾ ਪਲੇਅਰ ਜਿਹੜਾ ਛੱਤਾਂ ਨਹੀਂ ਮਾਰਦਾ ਹਾਂਜੀ ਇਹ ਉਸ ਤਰ੍ਹਾਂ ਜਿਹਨੇ ਉਹਦੀ ਵਜ੍ਹਾ ਦਾ ਨਾਮ ਰੱਖਿਆ ਗਿਆ ਮਿਸਬਾ ਅੱਛਾ ਪਾਕਿਸਤਾਨ ਦੇ ਪਲੇਅਰ ਤੋਂ ਡਿਪੈਂਡ ਕੀਤਾ ਗਿਆ ਜੀ ਕਿ ਜਿੰਨੀਆਂ ਫੜਕਾਂ ਦੀਆਂ ਲਈਆਂ ਇਹਨੂੰ ਟਾਂਗ ਕੇ ਲਈਆਂ ਨੇ ਸਹੀ ਖੁੱਲੇ ਨੂੰ ਇੱਕ ਵੀ ਫੜਕ ਦੀ ਨਹੀਂ ਲੈਣੀ ਸਿਰਫ ਬਾਜ਼ੀ 'ਚ ਖੋਲ ਕਢਾਉਣਾ ਮਾਸ਼ਾਅੱਲਾ ਜੀ ਜਨਾਬ ਇਮਰਾਨ ਚੀਮਾ ਸਾਹਿਬ ਜੀ ਬਹੁਤ ਬਹੁਤ ਸ਼ੁਕਰੀਆ ਜੀ ਔਰ ਲਾਹੌਰ ਪਿਜਨ ਤੋਂ ਜਨਾਬ ਨੇ ਬਹੁਤ ਬਹੁਤ ਸ਼ੁਕਰੀਆ ਜੀ ਔਰ ਮੁਜੀਬ ਲਗਾਰੀ ਸਾਹਿਬ ਜੀ ਬਹੁਤ ਬਹੁਤ ਸ਼ੁਕਰੀਆ ਜੀ ਔਰ ਬਹੁਤ ਸ਼ੁਕਰੀਆ ਜੀ ਆਪਕੀ ਦੁਆਓਂ ਕਾ ਜਿਤਨੇ ਦੋਸਤ ਇਨਕੇ ਲੀਏ ਦੁਆਏਂ ਕਰ ਰਹੇ ਹੈ ਜੀ ਅੱਲਾਹ ਤਾਲਾ ਜੀ ਤਮਾਮ ਦੋਸਤੋ ਭਾਈਓਂ ਕੀ ਦੁਆਏਂ ਕਬੂਲ ਫਰਮਾਏ ਔਰ ਅੱਲਾਹ ਤਾਲਾ ਤਮਾਮ ਭਾਈਓਂ ਕੇ ਲੀਏ ਆਸਾਨੀਆਂ ਪੈਦਾ ਕਰੇ ਜੀ ਔਰ ਸਾਰੇ ਹੋ ਰਹੇ ਨੇ ਕਬੂਤਰ ਇਨਸ਼ਾਅੱਲਾ ਜੀ ਬਹੁਤ ਸ਼ੁਕਰੀਆ ਜੀ ਜਨਾਬ ਉਸਮਾਨ ਜੱਟ ਸਾਹਿਬ ਜੀ ਬਹੁਤ ਬਹੁਤ ਸ਼ੁਕਰੀਆ ਮਾਸ਼ਾਅੱਲਾ ਜੀ ਕਬੂਤਰ ਦੋਸਤੋ ਚੈੱਕ ਕਰੋ ਚਾਰ ਕਬੂਤਰਾਂ ਦਾ ਦੋਸਤੋ ਸਿਰਫ ਸ਼ੌਕ ਕਰਵਾਇਆ ਅੱਜ ਔਰ ਚਾਰ ਹੀ ਕਬੂਤਰ ਮਾਸ਼ਾਅੱਲਾ ਬੜੇ ਨਾਯਾਬ ਨੇ ਕਮਾਲ ਕਬੂਤਰ ਨੇ ਇਹ ਦੋਸਤੋ ਚਾਰ ਕਬੂਤਰ ਨੇ ਜਿਨ੍ਹਾਂ ਦਾ ਇਹ ਅਕਸਰ ਰਾਮਪੁਰੀ ਦੇ ਵਿੱਚ ਵੱਜਾ ਕੇ ਥੱਲੇ ਆ ਸ਼ਾਮ ਨੂੰ ਅੱਛਾ ਜੀ ਹਾਂ ਜਿਵੇਂ ਟੱਕਾ ਨਹੀਂ ਵੱਜਦੀ ਮੋਢੇ ਨਾਲ ਮੋਢਾ ਅੱਛਾ ਅੱਛਾ ਇਹ ਜਿਉਂ ਦਾ ਮੁਕਾਬਲਾ ਕਰ ਰਿਹਾ ਇਸ ਟਾਈਮ ਛੱਤ ਦੇ ਉੱਪਰ ਰਾਮਪੁਰੀ ਕਬੂਤਰ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਸ਼ੌਕ ਕਰਵਾਇਆ ਅੱਛਾ ਜਿਹੜਾ ਬਹੁਤ ਚੰਗਾ ਜਿਹੜਾ ਕੋਈ ਰਾਮਪੁਰੀ ਅੱਛਾ ਜਿਹਨੂੰ ਕਿਹਾ ਗਿਆ ਨਾ ਉਹ ਕਬੂਤਰ ਕਿ ਬਹੁਤ ਬ੍ਰਾਂਡ ਹੈ ਜਿਹਨੂੰ ਕਹਿੰਦੇ ਬ੍ਰਾਂਡ ਹੈ ਇਹ ਉਹਦੇ ਨਾਲ ਟੱਕਰ ਲੈ ਰਿਹਾ ਛੱਤ ਦੇ ਉੱਪਰ ਸਹੀ ਠੀਕ ਹੈ ਨਾ ਇਹ ਜ਼ੀਰਾ ਕਬੂਤਰ ਹੈ ਜੀ ਸਹੀ ਹਾਂਜੀ ਇਹ ਉਹਦੇ ਨਾਲ ਆਉਂਦਾ ਸਹੀ ਕਿ ਜਿੰਨੀ ਵਾਰੀ ਉਹਨੂੰ ਕੋਸ਼ਿਸ਼ ਕੀਤੀ ਇਹਨੇ ਕਿ ਬਹਿ ਜਾਵੇ ਤੇ ਮੈਂ ਬਾਅਦ ਚ ਲੇਕਿਨ ਨਹੀਂ ਉਹਨੇ ਕਿਹਾ ਨਹੀਂ ਜੀ
ਬਹਿਣਾ ਬਾਅਦ ਚੋਂ ਮੈਂ ਹੀ ਮਾਸ਼ਾਅੱਲਾ ਹਾਂਜੀ ਮਾਸ਼ਾਅੱਲਾ ਮਤਲਬ ਛੱਤ ਦਾ ਵੀ ਲਾੜਾ ਹੈ ਤੇ ਲਾਗੇ ਲਾਗੇ ਪਿੰਡਾਂ ਵਾਲਿਆਂ ਦਾ ਵੀ ਲਾੜਾ ਹੀ ਹੈ ਦੇਖੋ ਨਾ ਜਿਹੜੀ ਗੱਲ ਮੰਨਣ ਵਾਲੀ ਮੰਨਣ ਵਾਲੀ ਉਹ ਛੱਤ ਦਾ ਵੀ ਲਾੜਾ ਇਹਨਾਂ ਦਾ ਲਾਗੇ ਲਾਗੇ ਜਿੰਨੇ ਡੇਰੇ ਆ ਲਾਗੇ ਲਾਗੇ ਸ਼ੌਂਕ ਭਾਈ ਕਰਦੇ ਨੇ ਨਾ ਉਹ ਵੀ ਇਸ ਕਬੂਤਰ ਨੂੰ ਮੰਨਦੇ ਨੇ ਬਾਕੀ ਬ੍ਰਾਂਡ ਹੈ ਮਾਸ਼ਾਅੱਲਾ ਠੀਕ ਹੈ ਬਹੁਤ ਕੰਮ ਕਬੂਤਰ ਲੋਕਾਂ ਕੋਲ ਨੇ ਉਹਦੇ ਨਾਲ ਦਾ ਸਹੀ ਸਾਨੂੰ ਵੀ ਇੰਨੀ ਦੇਰ ਹੋ ਗਈ ਹੈ ਸ਼ੌਂਕ ਕਰਦੇ ਆ ਤੁਹਾਨੂੰ ਵੀ ਕਾਫੀ ਛੱਤਾਂ ਤੁਸੀਂ ਵੀ ਸ਼ੌਂਕ ਕੀਤਾ ਗਏ ਹੋ ਹਾਂਜੀ ਦੇਖੇ ਨੇ ਬੜੇ ਬੜੇ ਕਬੂਤਰ ਨੇ ਲੋਕਾਂ ਕੋਲ ਇਹ ਨਹੀਂ ਕਿ ਨਹੀਂ ਹੈ ਬਹੁਤ ਬਹੁਤ ਅੱਛੇ ਕਬੂਤਰ ਨੇ ਲੇਕਿਨ ਇਹ ਆਪਣੇ ਏਰੀਏ ਦਾ ਬਾਦਸ਼ਾਹ ਕਬੂਤਰ ਮੰਨਿਆ ਗਿਆ ਕੋਈ ਸ਼ੱਕ ਨਹੀਂ ਇਹਦੇ ਚ ਨਾ ਕੋਈ ਸ਼ੱਕ ਵਾਲੀ ਗੱਲ ਹੈ ਨਾ ਕੋਈ ਵਹਿਮ ਕਿਸੇ ਕਿਸਮ ਦਾ ਬਿਲਕੁਲ ਹੀ ਮਾਸ਼ਾਅੱਲਾ ਜੀ ਇਹਦੇ ਚ ਕੋਈ ਦੋ ਰਾਏ ਨਹੀਂ ਵੇਖੋ ਕਿ ਜੀ ਬੜੀ ਅੱਲਾ ਦੀ ਖਾਸ ਰਹਿਮਤ ਹੈ ਛੱਤ ਦੇ ਉੱਤੇ ਇਹਨਾਂ ਤੇ ਵੀ ਤੇ ਉਸ ਕਬੂਤਰ ਤੇ ਵੀ ਕਿ ਉਹ ਜਿਹੜਾ 8-10 ਸਾਲਾਂ ਚ ਉੱਡ ਰਿਹਾ ਕਿ ਅੱਜ ਤੱਕ ਜ਼ਾਇਆ ਨਹੀਂ ਹੋਇਆ ਰਾਤ ਵੀ ਰਹਿ ਤੇ ਆਪਣੇ ਘਰ ਆਇਆ ਨਹੀਂ ਤੇ ਅਕਸਰ ਕਬੂਤਰ ਬੜੇ ਬੜੇ ਲੋਕਾਂ ਦੇ ਦੇਖੇ ਨੇ ਸ਼ਾਮ ਬੈ ਰਹੇ ਨੇ ਰਾਤ ਇੱਕ ਸੀਜ਼ਨ ਦੇ ਵਿੱਚ ਇੱਕ ਸੀਜ਼ਨ ਚ ਦੋ ਸੀਜ਼ਨ ਜ਼ਾਇਆ ਹੋ ਗਿਆ ਲੈ ਕੇ ਆਉਂਦੇ ਨੇ ਫਿਰ ਵਾਪਸ ਉਹਨੂੰ ਅਕਸਰ ਕਬੂਤਰ ਜ਼ਾਇਆ ਹੋ ਜਾਂਦਾ ਲੇਕਿਨ ਇੰਨੀ ਮੀਂਹ ਹਨੇਰੀ ਤੂਫਾਨ ਸਭ ਕੁਝ ਤੁਹਾਡੀ ਗੱਲ ਸਭ ਕੁਝ ਇੰਨਾ ਕੁਛ ਹੁੰਦਾ ਹੈ ਲੇਕਿਨ ਉਹ ਕਬੂਤਰ ਆਪਣੇ ਘਰ ਆਇਆ ਮਾਸ਼ਾਅੱਲਾ ਗੱਲ ਨਹੀਂ ਹੈ ਮਾਸ਼ਾਅੱਲਾ ਬਹੁਤ ਰਹਿਮਤ ਅੱਲਾ ਪਾਕ ਦੀ ਜੀ ਮਲਕ ਇਰਫਾਨ ਸਾਹਿਬ ਜੀ ਜਜ਼ਾਕੱਲਾ ਜੀ ਖੁਰਮ ਸ਼ਹਿਜ਼ਾਦ ਸਾਹਿਬ ਜੀ ਬਹੁਤ ਸ਼ੁਕਰੀਆ ਜੀ ਜਜ਼ਾਕੱਲਾ ਨਈਮ ਸੱਤਾਰ ਗੁਜਰ ਸਾਹਿਬ ਜੀ ਬਹੁਤ ਬਹੁਤ ਸ਼ੁਕਰੀਆ ਜੀ ਆਪਕੀ ਮੁਹੱਬਤ ਕਾ ਇਮਰਾਨ ਮਹਿਰ ਸਾਹਿਬ ਨੇ ਜੀ ਸਲਾਮ ਬੋਲਿਆ ਜੀ ਵਾਲੇਕੁਮ ਅਸਲਾਮ ਇਸਕੇ ਬਾਅਦ ਜੀ ਜਨਾਬ ਤਨਵੀਰ ਹੁਸੈਨ ਸਾਹਿਬ ਜੀ ਬਹੁਤ ਸ਼ੁਕਰੀਆ ਆਪਕੀ ਮੁਹੱਬਤ ਕਾ ਤਨਵੀਰ ਭਾਈ ਬਸ ਆਪਕੇ ਲਈ ਹਮ ਸ਼ੌਕ ਕਰਵਾ ਰਹੇ ਹਾਂ ਦੁਆਏ ਕਰਤਾ ਮੇਰੇ ਲਈ ਦੁਆ ਕੀਜੀਏ ਕਰ ਦੀਏ ਕੀਜੀਏ ਤਾਂ ਕਿ ਇਸੇ ਤਰ੍ਹਾਂ ਇਨਸ਼ਾਅੱਲਾ ਆਪਕੋ ਸ਼ੌਕ ਕਰਵਾਤਾ ਰਹੂੰ ਲਓ ਜੀ ਦੋਸਤੋ ਇਹਦੀ ਅੱਖ ਦਾ ਜ਼ਰਾ ਸ਼ੌਕ ਕਰੋ ਰਾਸ਼ਦ ਭੱਟੀ ਸਾਹਿਬ ਜੀ 29 ਨੰਬਰ ਜੀ ਬਿਲਕੁਲ ਜੀ ਰਾਸ਼ਦ ਭੱਟੀ ਸਾਹਿਬ ਬਹੁਤ ਬਹੁਤ ਸ਼ੁਕਰੀਆ ਇਹ ਦੋਸਤੋ ਮਿੱਠਾ ਕਬੂਤਰ ਹੈ ਮਾਸ਼ਾਅੱਲਾ ਬਹੁਤ ਹੀ ਮਿੱਠਾ ਕਬੂਤਰ ਹੈ ਇਹ ਵੀ ਜਦੋਂ ਬਾਰਿਸ਼ ਆਉਂਦੀ ਹੈ ਨਾ ਤੂਫਾਨ ਆਉਂਦੀ ਹੈ ਬਾਕੀ ਅੱਗੇ ਲੱਗ ਜਾਂਦਾ ਅੱਛਾ ਕਾਫੀ ਕਾਫੀ ਦੂਰ ਨਿਕਲ ਜਾਂਦਾ ਜਿੰਨ ਚ ਕਿ ਬਾਰਿਸ਼ ਆਗਦੀ ਹੈ ਜਦੋਂ ਵਾਪਸੀ ਹੁੰਦਾ ਹੈ ਸੁੱਕਾ ਹੁੰਦਾ ਬਾਕੀ ਭੇਜੇ ਜਾਂਦੇ ਅੱਛਾ ਇਹ ਸੁੱਕਾ ਹੁੰਦਾ ਇਹ ਸੁੱਕਾ ਹੁੰਦਾ ਹਾਂ ਇਹਦੇ ਉੱਤੇ ਇੰਜ ਹੁੰਦਾ ਜਿਵੇਂ ਕਿਸੇ ਦਾ ਬਾਰਿਸ਼ ਦਾ ਇੱਕ ਦਿਬਕਾ ਨਹੀਂ ਪਿਆ ਉਹ ਵੀ ਨਹੀਂ ਇਹਦੇ ਤੇ ਨਿਸ਼ਾਨ ਹੁੰਦੇ ਨੇ ਇਹ ਪਤਾ ਨਹੀਂ ਕਿੱਥੇ ਬਾਰਿਸ਼ ਨਿਕਲ ਜਾਂਦਾ ਵੀ ਕਹਿੰਦੇ ਨਹੀਂ ਇਹ ਬਾਰਿਸ਼ ਵੱਟ ਨਾ ਵੱਟ ਛੱਡ ਜਾਂਦੀ ਹਾਂਜੀ ਇਹ ਉੱਥੇ ਪਹੁੰਚ ਜਾਂਦਾ ਜਦੋਂ ਬਾਰਿਸ਼ ਦਾ ਮੁਕਾਮ ਖਤਮ ਹੋ ਜਾਂਦਾ ਉਦੋਂ ਇਹ ਘਰ ਆਉਂਦਾ ਤੇ ਜਦੋਂ ਬੈਠੇ ਹੁੰਦਾ ਇੱਥੇ ਆ ਕੇ ਛੱਤ ਫਿਰ ਬੰਦ ਹੋਏ ਸੀ ਕਹਿੰਦੇ ਵੀ ਯਾਰ ਇਹ ਬੰਦ ਹੋ ਗਿਆ ਫਿਰ ਇਹਨੂੰ ਕੋਈ ਪਰਵਾਹ ਨਹੀਂ ਜਦੋਂ ਆ ਕੇ ਬਹਿੰਦਾ ਇਹਦੇ ਵੀ ਆ ਸੁੱਕਾ ਇਹ ਕਿੱਥੋਂ ਆਇਆ ਇਹ ਕਿਤੇ ਬਾਹਰਲੇ ਮੁਲਕੋਂ ਆ ਗਿਆ ਪਤਾ ਨਹੀਂ ਕਿੱਥੇ ਚੱਲ ਜਾਂਦਾ ਬਾਰਿਸ਼ ਤੇ ਚਾਲੂ ਹੋਇਆ ਸਹੀ ਜਦੋਂ ਬਾਰਿਸ਼ ਖਤਮ ਹੋ ਜਾਂਦੀ ਹੈ ਤੂਫਾਨ ਖਤਮ ਹੋ ਜਾਂਦਾ ਤੇ ਘਰ ਛੱਤ ਉੱਤੇ ਆ ਜਾਂਦਾ ਸਹੀ ਬਿਲਕੁਲ ਜੀ ਮਾਸ਼ਾਅੱਲਾ ਜਨਾਬ ਸ਼ਹਿਜ਼ਾਦ ਰਾਜਪੂਤ ਸਾਹਿਬ ਜੀ ਜਜ਼ਾਕੱਲਾ ਮਿੱਠੂ ਬਾਨ ਹੁਣ ਸ਼ਜਰ ਗੁਲ ਸਾਹਿਬ ਜੀ ਹਾਏ ਬੋਲਾ ਜੀ ਮੁਜ਼ੰਮਲ ਗੁਜਰ ਸਾਹਿਬ ਜੀ ਬਹੁਤ ਬਹੁਤ ਸ਼ੁਕਰੀਆ ਔਰ ਮਲਕ ਇਰਫਾਨ ਸਾਹਿਬ ਜੀ ਬਹੁਤ ਬਹੁਤ ਸ਼ੁਕਰੀਆ ਹਾਂਜੀ ਲਓ ਜੀ ਮਾਸ਼ਾਅੱਲਾ ਦੋ ਇਹ ਤਾਂ ਕੁੰਦੇ ਦਾ ਸ਼ੌਕ ਕਰੋ ਮਾਸ਼ਾਅੱਲਾ ਮੁਹੰਮਦ ਅਵੈਦ ਸਾਹਿਬ ਜੀ ਜਜ਼ਾਕੱਲਾ ਜੀ ਸ਼ਹਿਜ਼ਾਦ ਰਾਜਪੂਤ ਸਾਹਿਬ ਜੀ ਬਹੁਤ ਬਹੁਤ ਸ਼ੁਕਰੀਆ ਜੀ ਸ਼ਹਿਜ਼ਾਦ ਭੱਟ ਸਾਹਿਬ ਜੀ ਬਹੁਤ ਬਹੁਤ ਸ਼ੁਕਰੀਆ ਆਪਕੀ ਮਿਹਰਬਾਨੀ ਮਾਸ਼ਾਅੱਲਾ ਵਿਕਾਸ ਅਲੀ ਸਾਹਿਬ ਜੀ ਬਹੁਤ ਬਹੁਤ ਸ਼ੁਕਰੀਆ ਜੀ ਇਹ ਦੋਸਤੋ ਇਹਦੀ ਦੁੰਮ ਚੈੱਕ ਕਰੋ ਸਰ ਇਹ ਦੁੰਮ ਖੋਲ੍ਹ ਕੇ ਦਿਖਾ ਰਿਹਾ ਨਾ ਤੁਹਾਨੂੰ ਬਾਕੀ ਬੰਦ ਕਰੋ ਤਾਂ ਇੱਕ ਪੱਤੇ ਦੇ ਬਰਾਬਰ ਹੋ ਜਾਂਦੀ ਹੈ ਇਹ ਸ਼ਹਿਜ਼ਾਦ ਭੱਟ ਸਾਹਿਬ ਜੀ ਮੈਂ ਦੁਬਾਰਾ ਤੁਹਾਨੂੰ ਸ਼ੌਕ ਕਰਵਾਉਣ ਲੱਗਾ ਕਰਵਾ ਦੇਣਾ ਕਿਉਂਕਿ ਮੇਰੇ ਦੋਸਤ ਵੀ ਖੜ੍ਹੇ ਨੇ ਇੰਤਜ਼ਾਰ ਕਰ ਰਹੇ ਨੇ ਅਤੇ ਮੈਂ ਤੁਹਾਨੂੰ ਸ਼ੌਕ ਕਰਵਾ ਦੇਣਾ ਉਹ ਕਾਲੇ ਕਬੂਤਰ ਦਾ ਜ਼ਰਾ ਕਹਿ ਰਹੇ ਨੇ ਰਾਮਪੁਰੀ ਦਾ ਇੱਕ ਵਾਰੀ ਸ਼ੌਕ ਕਰਵਾ ਦਿਓ ਲਓ ਜੀ ਦੋਸਤੋ ਤੁਹਾਡੀ ਫਰਮਾਇਸ਼ 'ਤੇ ਉਸ ਕਬੂਤਰ ਦਾ ਦੁਬਾਰਾ ਸ਼ੌਕ ਕਰਵਾਉਣ ਲੱਗੇ ਹਾਂ ਜੀ ਲਓ ਜੀ ਦੋਸਤੋ ਹੁਣ ਜਿਹਨਾਂ ਸਕਰੀਨ ਸ਼ਾਟ ਬਣਾਉਣਾ ਇਸ ਕਬੂਤਰ ਦਾ ਇਹ ਕਬੂਤਰ ਪਿਛਲੇ 14 ਸਾਲ ਤੋਂ ਇਹਨਾਂ ਦੇ ਕੋਲ ਚੈਂਪੀਅਨ ਦੇ ਨਾਂ ਤੋਂ ਕਬੂਤਰ ਉੱਡ ਰਿਹਾ ਮਾਸ਼ਾਅੱਲਾ ਬਹੁਤ ਹੀ ਬ੍ਰਾਂਡ ਕਬੂਤਰ ਹੈ
शिराज जालब साहब जी बहुत बहुत शुक्रिया, जजाक अल्लाह जी जी। शहजाद भट्ट साहब जी सऊदीया तो मेरे नाल ने जी, वकास अली साहब जी और रियाज अली साहब ने जी हाय बोला जी। आबिद बाजवा साहब जी बहुत बहुत शुक्रिया जी, रामपुरी का शौक जी। मलक इरफान साहब हेलो जी, थोड़े वास्ते जी रामपुरी का शौक करवा दिता जी। अच्छा जी, लोगों ने जोड़े च रखे ने मलक साहब। हाँ जी माशाल्लाह जी। ले जी इरफान भाई कैसा लगा जी, विकास भाई कैसा लगा तुहानू कबूतर जी, रामपुरी कबूतर। और ए कबूतर है जो शेहूपुरा दे दोस्तों गुजरांवाले रोड से डेरा वाना वाला दोस्तों के ना तो एक इलाका है, तो तुसी इस कबूतर की उड़ान देखनी हो जिहड़ा भी मर्जी दोस्त जेड़ दे विच आ के देख सकदा है। माशाल्लाह नीचे बैठ के माशाल्लाह दोस्तों मजा देगा। जिन्हें भी आना घर का काम समेट के आना भी शाम नहीं जाना, शाम नहीं बैठना है। अक्सर होता ना कि बंदे कहते यार पता नहीं देता नहीं, इन्हें निकलना तकरीबन 5 बजे जी। अच्छा जी, अच्छा जी अख दा भी दिखा दो जी, भाई कह रहे हैं नंदराज जी दी अख भी दिखाओ। लो जी लो जी दोस्तों, जिस जिस बंदे ने स्क्रीन शॉट लेना ले लो। मलक रिजवान साहब जी जजाक अल्लाह जी, विकास भाई ने जी हाय बाला जी, नुमान नुमान साहब ने जी जजाक अल्लाह जी। है दोस्तों मेरे नाल है राजा, अपना मोबाइल दे दिखाई जरा वीडियो खोली जरा जी। लाहौरी पिजन साहब जी, हाँ जी क्या हाल है जी, अपना नाम जरा लाहौरी पिजन जी जरा सेंड करें जी। माशाल्लाह बिल्कुल कमाल का कबूतर है जी, आवाज बंद कर लेना ताकि डिस्टर्ब ना हो। दिखा मैं तुम कट के दें मलाई आ गए तुसी इथे अक्सर होता ना कि बंदे कहते यार पता नहीं। लो जी दोस्तों इहदा शौक करो माशाल्लाह। माशाल्लाह जी, चांद म्याऊ साहब जी लाहौर से मेरे साथ हैं जी। माशाल्लाह जी, शहजाद राजपूत साहब जी बहुत बहुत शुक्रिया जी, जिन्हां जिन्हां दोस्तों जी कबूतर पसंद आया जी। माशाल्लाह लो जी दोस्तों, माशाल्लाह जी इहदे पंजां दा भी थोड़ा जिहा शौक करवा दिओ बिल्ला जी, लोग पंजां ते जरा बहुत फोकस करते ने। मलक आकब साहब जी बहुत बहुत शुक्रिया जी। माशाल्लाह जी, ए दोस्तों दे पंजे चेक करो। लो जी दोस्तों माशाल्लाह शौक करो तुसी, एक कमाल दा कबूतर दोस्तों जी। ए उस कबूतर है जेड़ा जेठ दे विच माशाल्लाह दिस के रात रहिंदा है। कबूतर दा दोस्तों फिजीक तुसी देख चुके हो, कबूतर दा कुंदा जरा बिल्ला जी जरा शौक करवाओ दोस्तों दी फरमाइश ते दोबारा। राजा राजपूत साहब जी बिल्कुल जी जी। म्याऊ साहब जी माशाल्लाह जी वाकई मज़ा आ गया जी। गुलफाम हंजरा साहब जी जजाक अल्लाह जी, गुलफाम भाई बहुत बहुत शुक्रिया जी आपकी मोहब्बत का। लो जी इत्थे जी उस्ताद राणा राजा साहब भी माशाल्लाह शौक कर रहे ने। हाँ जी राजा साहब कैसे परिंदे लगे जी माशाल्लाह जी। माशाल्लाह जी मलाई बहुत प्यारे लगे ने, अच्छे ने, इंशाल्लाह मजा आएगा। गो सही अगे दी तैयारी क्या है जी वेख रहे हो तुसी? इंशाल्लाह शहर दे मुताबिक ते अच्छी होएगी। अगो सारिया गल्लां हुण मालक सोहणे तों है। इहदे टाइम ते हुण इंशाल्लाह तैयारी दे मुंडे अच्छी कर रहे ने। कोई मजा आएगा गेम दा इंशाल्लाह।
शाम को सानू कबूतर बैठते हुए दिखाओ। चलो माशाल्लाह, थोड़ा तारफ करवा दो जी। विक्की गुज्जर साहब, मलक विक्की साहब ने, ठीक है, प्यार ना वैसे गुज्जर कही दो। हां ठीक है, हाथ ला दियो जी जरा इधर नु, इधर हाथ ला जरा। की जी आओ, असल गेम सारी इंदे सिर ते है। शौक भी इन्हें करता है, तैयारी भी इन्हें। माशाल्लाह। तो जी दोस्तों, माशाल्लाह उम्मीद करना के तुहानू शौक दा मजा आएगा। तो दोस्तों इंशाल्लाह फिर तुहानू किसी नवी छत इंशाल्लाह फिर शौक करवावे। उससे पहले जनाब उस्मान मिनहास साहब ने जी हैलो बोलिया जी, और शिराज जालब साहब ने जी बोलिया जी, क्या बात है जी, वाकई क्या बात है जी। फैजान अहमद साहब ने माशाल्लाह बोला जी, जजाक अल्लाह भाई जान। शानी खान साहब जी माशाल्लाह भाई, ਇਹ ਦੋਸਤੋ ਕੁਝ ਪਰਿੰਦੇ ਨੇ ਲੋਈ ਤੁਹਾਡਾ ਨਾਲ ਕੀਤੀ ਹੈ। ਤੋ ਜੀ ਦੋਸਤੋ ਅੱਜ ਮਾਸ਼ਾਅੱਲਾ ਜੀ ਸਾਰੇ ਦੋਸਤਾਂ ਦੀ ਅੱਜ ਰੌਣਕ ਵਾਇਆ ਇੱਥੇ ਜਮਾ ਸਨ ਸਾਰੇ ਦੋਸਤ, ਅੱਜ ਇਹਨਾਂ ਖਾਣਾ ਛਾਣੇ ਦਾ ਇਹਤਮਾਮ ਕੀਤਾ ਸੀ। ਤੋ ਜੀ ਦੋਸਤੋ ਮੈਨੂੰ ਹੁਣ ਇਜਾਜ਼ਤ ਦਿਓ, ਇਨਸ਼ਾਅੱਲਾ ਫਿਰ ਮਿਲਾਂਗੇ ਤੁਹਾਨੂੰ ਨਵੀਂ ਛੱਤ ਤੋਂ ਨਵੇਂ ਸ਼ੌਕ ਦੇ ਨਾਲ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ, ਅੱਲਾਹ ਨੇ ਕੇ ਬਾਅਦ।